बिस्मिल्लाहिर्रहमानिर्रहीम। अस्सलाम वालेकुम। वेलकम टू माय चैनल। मौजूद नाज़रीन, आज हम आपसे शीप फार्मिंग के बारे में वीडियो शेयर करने जा रहे हैं। शीप फार्मिंग और गोट फार्मिंग यानी कि बकरी और जो भेड़ की फार्मिंग है ना, जो बिज़नेस है ना, उसके बारे में आपके साथ वीडियो शेयर करने जा रहे हैं। उम्मीद करते हैं कि वीडियो पसंद आएगी। इसके बारे में जो मज़ीद मालूमात है ना, कि इनकी खुराक, इनकी निगहदाश्त और ये कारोबार है कैसा, प्रॉफिट क्या है, लॉस क्या है, और टोटल इसमें जो है ना अखराजात क्या आते हैं, वो हम इनके इस मालिक से बात करते हैं और फिर आपको इसकी डिटेल बताते हैं। अच्छा भाजी, थोड़ा ना की है थोड़ा ਕਿਹੜੇ ਪਿੰਡ ਦੇ ਹੋ ਤੇ ਕਿਦੋਂ ਦਾ ਕੰਮ ਕਰਦੇ ਪਏ? ਇਹ ਬਚਪਨ ਦੇ ਕੰਮ ਕਰਦੇ ਕਮ ਸੇ ਕਮ ਕਿੰਨੇ ਕੁ ਸਾਲ ਹੋ ਗਏ ਉਹਨਾਂ ਨੂੰ? ਹੋ ਗਏ ਨੇ 20-25 ਸਾਲ। 20-25 ਸਾਲ। ਹਾਂਜੀ। ਤੇ ਕਿੱਥੋਂ ਖਿਆਲ ਆਇਆ ਤੁਹਾਨੂੰ ਇਹ ਕਾਰੋਬਾਰ ਦਾ? ਇਹ ਰੱਖੀ ਦੀਆਂ ਪਹਿਲੇ ਛੋਟੇ ਆਂਦੇ ਆ। ਹਾਂਜੀ। ਸਵਾਲ ਪੈ ਗਿਆ ਸਹੀ। ਬਾਅਦ ਦੇਣਾ ਚ ਤੇ ਇਸ ਟਾਈਮ ਟੋਟਲ ਕਿੰਨੀਆਂ ਬੱਕਰੀਆਂ ਨੇ? ਇਹ ਹੋਣੀ 100 ਭੇਡਾਂ ਦੀਆਂ ਬੱਕਰੀਆਂ ਸਾਰੀਆਂ ਪਾ ਕੇ? ਹਾਂ 100 ਹੋਣੀ ਪਹਿਲਾਂ। ਸਹੀ ਹੈ। ਤੇ ਜਦੋਂ ਸ਼ੁਰੂ ਕੀਤਾ ਸੀ ਤੁਸੀਂ ਕਾਰੋਬਾਰ ਹੈ, ਉਦੋਂ ਕਿੰਨੀਆਂ ਹਨ ਤੁਹਾਡੇ ਕੋਲ? 5-4। ਇਹ ਸਾਰੀ ਉਹਦੇ ਤੋਂ ਵਧੀ ਦੇ ਨੇ? ਹਾਂ ਉਹਦੇ ਤੋਂ ਵਧੀਆ, ਕੋਈ ਮੁੱਲ ਲਈਆਂ, ਕੋਈ ਵਧੀਆ, ਕੁਝ ਸਹੀ। ਘਰ ਦੀਆਂ। ਤੇ ਸਾਲ ਬਾਅਦ ਕੁਰਬਾਨੀ ਤੇ ਵੇਚ ਦਿਓ ਜਾਂ? ਕੁਰਬਾਨੀ ਤੇ ਵੀ ਆਉਂ ਵੇਚ ਛੜੀਦਾ ਜਦੋਂ ਕੋਈ ਫੰਡ ਸ਼ੰਡਰ ਹੋਣ। ਤੇ ਕੀ ਔਸਤ ਨਿਕਲਦੀ ਹੈ ਇਹਦੀ ਮਹੀਨੇ ਦੀ? ਮਹੀਨੇ ਦੀ ਨਹੀਂ ਵੇਚਦੇ, 6 ਮਹੀਨੇ ਬਾਅਦ। ਤਕਰੀਬਨ 6 ਮਹੀਨੇ ਬਾਅਦ ਵੇਚ ਛੜੀਦਾ, ਕੋਈ 2-3 ਲੱਖ। 2-3 ਲੱਖ। 8-8 ਲੱਖ ਤੇ ਵੇਚ ਛੜੀਦਾ ਬੱਕਰੇ ਚੱਕਰੇ। ਤੇ ਖਾਣ ਲਈ ਕੀ ਦਿੰਦੇ ਇਹਨਾਂ ਨੂੰ? ਖਾਣ ਲਈ ਸਿਰਫ ਇਹੋ ਘਾਹ ਹੀ ਤੇ ਪੱਠੇ। ਪੱਠੇ? ਸਟਾਲਾ ਪਾਉਣਾ ਉਹਨਾਂ ਕੋ ਕੁਤਰ ਕੇ ਨਾ। ਸਹੀ ਹੈ। ਤੇ ਰੱਖਦੇ ਕਿੱਥੇ ਹੋ? ਵੈਸੇ ਸ਼ੈਡ ਸ਼ੈਡ ਦੀ ਜਗ੍ਹਾ ਕਿੰਨੀ ਕੁ ਹੈ? ਇਹ ਕਨਾਲ ਕਨਾਲ ਕਾ? ਉਹ ਦਿਮਾਗ। ਸਹੀ ਹੈ। ਤੇ ਜਿਹੜੀਆਂ ਬੱਕਰੀਆਂ ਕਿੰਨੀਆਂ ਨੇ ਵਿੱਚ? ਬੱਕਰੀਆਂ ਹਨ ਕੋਈ 50। 50? ਹਾਂ। ਤੇ ਕਿੰਨੀ ਦੇਰ ਬਾਅਦ ਹੁੰਦੀ ਹੈ ਬੱਕਰੀ? 5 ਮਹੀਨੇ ਬਾਅਦ। 5 ਮਹੀਨੇ ਬਾਅਦ? ਹਾਂ। ਬੱਚੇ ਕਿੰਨੇ ਕੁ ਦਿੰਦੇ? 2 ਵੀ ਦਿੰਦੀਆਂ ਨੇ, 1 ਵੀ ਦਿੰਦੀਆਂ, 3 ਵੀ ਦੇ ਹਰਦੀ। ਅੱਛਾ। ਹਾਂ। ਇਹਦਾ ਭੇਡ ਦਾ ਤੇ ਵਿੱਚ ਕੀ ਫਰਕ ਹੈ ਇਹਦਾ? ਪੇੜ ਦਾ 6 ਮਹੀਨੇ ਦਾ ਕੁਰਬਾਨੀ ਲੱਗਦਾ ਲੈ ਲਾ। ਹਾਂਜੀ। ਉਹ ਵੱਧ ਪੈਸੇ ਦਾ ਵੇਖ ਜਾਂਦਾ ਇਹਦੇ ਨਾਲ। ਤੇ ਸਾਲ ਦਾ, ਸਵਾ ਸਾਲ ਦਾ ਲੱਗਦਾ, ਉਹਦੇ 'ਚ ਕਮਾਈ ਵੱਧ ਹੈ। ਯਾਨੀ ਕਿ 6 ਮਾਹ ਦਾ ਹੋਏ ਤਾਂ ਕੁਰਬਾਨੀ ਲੱਗ ਸਕਦਾ, ਤੇ ਇਹ ਸਾਲ ਉੱਤੇ ਹੋਏ ਤਾਂ ਫਿਰ ਜਾ ਕੇ ਕੁਰਬਾਨੀ ਲੱਗਦੀ। ਹਾਂਜੀ, ਉਹਦੇ 'ਚ ਕਮਾਈ ਵੱਧ ਹੈ। ਸਹੀ। ਉਹਨੇ ਇੱਕ ਜਾ ਦੇਣਾ, ਕਈਆਂ ਨੇ ਜੋੜਾ ਦੇਣਾ। ਇਹ ਵੀ ਕਹਿੰਦੇ ਨਾ ਕਿ ਇਹ ਬੜੇ ਸ਼ਰਾਰਤੀ ਹੁੰਦੇ ਨੇ, ਇੱਕ ਜਗ੍ਹਾ ਟਿਕ ਕੇ ਚੁਗਦੇ ਨੇ। ਇਹ ਨਹੀਂ ਚੁਗਦੇ, ਬੱਕਰੀਆਂ ਭੇਡਾਂ ਚੁਗ ਜਾਂਦੀਆਂ। ਉਹ ਸਹੀ ਚੁਗਦੀਆਂ ਨੇ? ਉਹ ਸਹੀ ਚੁਗਦੀਆਂ ਬੱਕਰੀ। ਯਾਨੀ ਕਿ ਉਹ ਸਤਾਨੀਆਂ ਵੀ ਘੱਟ ਨੇ? ਹਾਂਜੀ। ਭੇਡ ਨੇ ਘਾਹ ਹੀ ਖਾਣਾ ਬਸ, ਜਿੱਥੇ ਛੱਡਣਾ ਉੱਥੇ ਉਹਨੇ ਖਾਂਦੇ ਰਹਿਣਾ। ਹਾਂ ਖਾਂਦੇ ਰਹਿਣਾ। ਬੱਕਰੀ ਮਾਲ ਨੂੰ ਤੇ ਪੱਤਰ, ਦਾਣੇ, ਵੰਡਾ ਪਾਈ ਚਾਹੀਦਾ। ਹਾਂਜੀ। ਇਹਨਾਂ ਨੇ ਚੂੜੇ ਰਹਿਣਾ ਵਿਚਾਰੀ ਨੂੰ, ਛੱਡ ਕੇ ਚੂੜੀਆਂ ਰਹਿੰਦੀ। ਸਹੀ ਹੈ। ਇਹਨਾਂ ਨੂੰ ਭੇਡ ਜਿਹੜੀ ਇੱਕ ਵਾਰ ਚ ਕਿੰਨੇ ਬੱਚੇ ਦਿੰਦੀ ਹੈ? ਇੱਕ ਬਹੁਤੇ ਇੱਕ ਦਿੰਦੀ ਆ, ਕੋਈ 2 ਦਿੰਦੀ। ਤੇ ਬੱਕਰੀਆਂ? ਬੱਕਰੀਆਂ ਵੀ 2 ਵਾਧੂ ਦਿੰਦੀਆਂ ਤੇ ਇੱਕ ਕੋਈ ਦਿੰਦੀ। ਅੱਛਾ। ਹਾਂਜੀ। ਸਹੀ ਹੈ। ਤੇ ਇਸ ਤੋਂ ਇਲਾਵਾ ਕੀ ਕਰਦੇ ਹੋ ਬੱਕਰੀਆਂ ਤੋਂ ਇਲਾਵਾ? ਹੋਰ ਕੋਈ ਕੰਮ ਨਹੀਂ ਹੈ। ਬਸ ਇਹੋ ਹੀ ਕੰਮ ਹੈ? ਠੀਕ ਹੈ। ਤੇ ਨਾਲ ਕੋਈ ਪਾਰਟਨਰ ਵੀ ਹੈ, ਇਕੱਲੇ ਹੀ ਹੋ? ਨਹੀਂ, ਮੁੰਡਾ ਨਾਲ ਇੱਕ ਹੈ, ਹੋਰ ਆਪਦਾ ਹੈ। ਠੀਕ ਹੈ। ਹੋਰ ਮਾਰ ਕਾਉ ਮੁੰਡੇ। ਤੇ ਦੋਨਾਂ ਦੇ ਅੱਧੋ ਅੱਧ? ਹਾਂਜੀ। ਸਹੀ ਹੈ। ਮੇਰੀਆਂ ਜ਼ਿਆਦਾ ਨਾ, ਉਹਦੀਆਂ ਥੋੜ੍ਹੀਆਂ। ਤੁਹਾਡੀਆਂ ਕਿੰਨੀਆਂ ਨੇ? ਉਹਦੀਆਂ ਕੋਈ 5-4 ਨੇ, ਮੇਰੀਆਂ ਬਾਕੀ ਸਾਰੀਆਂ ਮੇਰੀਆਂ। बाकी सारी ਤੁਹਾਡੀਆਂ ਨੇ? ठीक है। ये थे जी शीप फार्मिंग के बारे में मालूमात जो कि भाई ने आपके साथ अभी शेयर की हैं। उम्मीद करते हैं कि आपको वीडियो पसंद आएगी। पसंद आने की सूरत में हमारे चैनल को सब्सक्राइब ज़रूर करें और कमेंट्स के ज़रिए अपनी राय का इजहार ज़रूर कीजिएगा। मुकम्मल फ़ायदे के लिए वीडियो को मुकम्मल तक देखें। इंशाअल्लाह मुकम्मल रहनुमाई और मालूमात आपको मिलेगी। मज़ीद नई वीडियो के साथ फिर हाज़िर होंगे, तब तक के लिए